ਇਵੇਂ ਛੈਣੀ ਨੂੰ ਟੋਕ ਕੇ ਲੱਕੜ ਫਾੜੀ ਜਾਂਦੀ ਏ, ਇਵੇਂ ਹੱਡੀਆਂ ਦਾ ਚੂਰਾ ਚੂਰਾ ਹੁੰਦਾ ਪਿਆ ਏ, ਇਧਰੋਂ ਸਾ ਆ ਜਾ ਰਹੇ ਨੇ। ਬੀਬੀ ਆਸੀਆ ਨੇ ਕੂਕ ਮਾਰੀ, ਅੱਲਾ ਨੇ ਬੀਬੀ ਆਸੀਆ ਦੀ ਉਸ ਫਰਿਆਦ ਤੇ ਕੂਕ ਨੂੰ ਰਹਿੰਦੀ ਦੁਨੀਆਂ ਤੱਕ ਦੇ ਲੋਕਾਂ ਵਾਸਤੇ ਆਪਣਾ ਕੁਰਾਨ ਬਣਾ ਛੱਡਿਆ। ਜਾਣਦੇ ਉਹਨਾਂ ਫਿਰਾਉਣ ਦੀ ਬੀਵੀ ਮਲਕਾ ਮੁਹਤਰਮਾ ਬੀਬੀ ਆਸੀਆ ਫਿਰਾਉਣ ਦੀ ਘਰ ਵਾਲੀ, ਉਹਨਾਂ ਨੇ ਕਲਮਾ ਪੜ ਲਿਆ ਏ। ਬੀਬੀ ਆਸੀਆ ਨੇ ਕਹਿੰਦੀਆਂ ਨੇ ਲਾ ਇਲਾਹਾ ਇਲਲਾ ਮੂਸਾ ਕਲੀਮੁਲਲਾ। ਕਲਮਾ ਪੜ੍ਹਦੀਆਂ ਪਈਆਂ ਨੇ। ਇਧਰੋਂ ਫਿਰਾਉਣ ਗੁੱਸੇ ਦੇ ਅੰਦਰ ਲਾਲ ਪੀਲਾ ਹੋ ਗਿਆ। ਆਵਾਜ਼ ਪਈ ਨਾ ਉਹਦੇ ਕੰਨਾਂ 'ਚ, ਉਹਨੇ ਕਿਹਾ ਕੀ ਬਣਿਆ ਪਿਆ ਘਰ ਦਾ? ਘਰ ਹੀ ਗਿਆ ਉੱਧਰ। ਜੀ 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 ਗੁੱਸੇ ਜਾ ਕੇ ਕਹਿੰਦਾ ਬਾਬਾ ਜੀ ਅਲੀ ਮੁਹੰਮਦ ਸਮਸਾਮ ਰਹਿਮਤੁੱਲਾ ਅਲੈਹ, ਅੱਲਾ ਦੇ ਵਲੀ ਨੇ ਮੇਰੀ ਕਈ ਘੰਟਿਆਂ ਦੀ ਗੁਫ਼ਤਗੂ ਮਿੰਟ ਡੇਢ ਮਿੰਟ ਅੰਦਰ ਸਮੇਟ ਦਿੱਤੀ। ਅੱਲਾ ਅੱਲਾ ਏਡੀ ਜਾਮੀਰ ਜਨਾਬ। ਇੱਧਰ ਵੇਖੋ ਨਾ, ਫਿਰਾਉਣ ਗੁੱਸੇ ਜਾ ਕੇ ਕਹਿੰਦਾ ਘਰ ਦੀ ਤੂੰ ਬੀਵੀ ਹੋ ਕੇ ਸਜਦਾ ਨਾ ਕਰੇਗੀ, ਜਾਣ ਲਈ ਬਦਨ ਵਿੱਚ ਮੇਖਾਂ ਤੂੰ ਜਰੇਗੀ, ਵਿੱਚ ਹਯਾਤੀ ਸਾਰੀ ਤੜਪਦੀ ਮਰੇਗੀ, ਤੈਨੂੰ ਛੁਡਾਉਣਾ ਕਿਸੇ ਨਾਈ। ਕਹਿੰਦਾ ਬੀਵੀ ਮੇਰੀ ਹੋ ਕੇ ਮੂਸਾ ਦੇ ਰੱਬ ਨੂੰ ਛੱਡਣਾ ਹੋਏਗਾ। ਹਾਂਜੀ ਆਨਾ ਰੱਬ ਕੁਬਲ ਆਲਾ, ਮੈਂ ਵੱਡਾ ਰੱਬ, ਮੈਨੂੰ ਰੱਬ ਮੰਨਣਾ ਹੋਏਗਾ। ਆਸੀਆ ਕਹਿੰਦੀ ਮੈਂ ਨਹੀਂ ਸ਼ਿਰਕ ਕਮਾਵਣਾ, ਨਾਲ ਕੁਫਾਰਾ ਮੈਂ ਨਹੀਂ ਦੋਜ਼ਖ ਨੂੰ ਜਾਵਣਾ, ਦੁੱਖ ਪਹੁੰਚਾ ਲਓ ਜਿਹੜਾ ਤੁਸਾਂ ਪਹੁੰਚਾਵਣਾ, ਜਾਨ ਦੀ ਲੋੜ ਮੈਨੂੰ ਨਹੀਂ। ਬੀਬੀ ਆਸੀਆ ਦਾ ਲਿਬਾਸੇ ਫਾਖਰਾ ਉਤਰਵਾ ਲਿਆ ਗਿਆ ਹੈ। ਇਵੇਂ ਜਨਾਬ ਹਾਂਜੀ ਕੈਦੀਆਂ ਵਾਲਾ ਲਿਬਾਸ ਪਹਿਨਾ ਦਿੱਤਾ ਗਿਆ ਏ। ਦੂਰ ਦੂਰ ਰੱਸੀਆਂ ਨਾਲ ਇਹਦੇ ਹੱਥ ਪੈਰ ਬੰਨ ਦਿੱਤੇ ਗਏ ਨੇ, ਕੱਸ ਕੇ ਬੰਨ ਦਿੱਤੇ ਗਏ ਨੇ। ਬੀਬੀ ਆਸੀਆ ਦੇ ਜ਼ਿੰਦਾ ਜਿਸਮ ਅੰਦਰ ਹੱਡੀਆਂ ਦੇ ਅੰਦਰ ਮੇਖਾਂ ਗੱਡੀਆਂ ਜਾ ਰਹੀਆਂ ਨੇ, ਕੀਲ ਠੋਕੇ ਜਾ ਰਹੇ ਨੇ। ਹਜ਼ਰਤ ਬੀਬੀ ਆਸੀਆ ਇਵੇਂ ਜਨਾਬ ਦਮ ਰੁਖਸਤ ਹੋਣ ਵਾਲਾ ਏ, ਸਾਹ ਜਾ ਰਹੇ ਨੇ ਆਖਰੀ ਸਾਹਾਂ ਦੇ ਅੰਦਰ। ਬੀਬੀ ਆਸੀਆ ਨੇ ਇਵੇਂ ਜਿਸਮ ਜ਼ਖਮੀ ਜ਼ਖਮੀ ਕਰਵਾਉਂਦਿਆਂ ਹੋਇਆ ਇਵੇਂ ਜਿਸਮ ਦੇ ਅੰਦਰ ਇਤਨੇ ਇਤਨੇ ਕਿਲ ਠੋਕੇ ਗਏ ਨੇ, ਹੱਡੀਆਂ ਨੂੰ ਚੀਰ ਚੀਰ ਕਰਕੇ ਚੂਰਾ ਚੂਰਾ ਕਰ ਦਿੱਤਾ ਗਿਆ ਹੈ ਕਿੱਲਾਂ ਦੇ ਨਾਲ, ਜਿਵੇਂ ਛੈਣੀ ਨੂੰ ਟੋਕ ਕੇ ਲੱਕੜ ਫਾੜੀ ਜਾਂਦੀ ਏ, ਇਵੇਂ ਹੱਡੀਆਂ ਦਾ ਚੂਰਾ ਚੂਰਾ ਹੁੰਦਾ ਪਿਆ ਏ। ਇਧਰੋਂ ਸਾ ਆ ਜਾ ਰਹੇ ਨੇ। ਬੀਬੀ ਆਸੀਆ ਨੇ ਕੂਕ ਮਾਰੀ, ਅੱਲਾ ਨੇ ਬੀਬੀ ਆਸੀਆ ਦੀ ਉਸ ਫਰਿਆਦ ਤੇ ਕੂਕ ਨੂੰ ਰਹਿੰਦੀ ਦੁਨੀਆਂ ਤੱਕ ਦੇ ਲੋਕਾਂ ਵਾਸਤੇ ਆਪਣਾ ਕੁਰਾਨ ਬਣਾ ਛੱਡਿਆ। ਬੀਬੀ ਆਸੀਆ ਕੀ ਕਹਿੰਦੀਆਂ ਨੇ, ਰੱਬੀ ਬੁਲੇ ਲੀ ਦਾ ਕਬੀ ਤਲ ਫਿਲ ਜੰਨਾ ਵਨਜੀਨੀ ਮਿਨ ਫਿਰਉਨ ਵਅਮਲੀ ਵਨਜੀਨੀ ਮਿਨ ਅਲ ਕੌਮਿ ਜ਼ਾਲਿਮੀ। ਬੀਬੀ ਆਸੀਆ ਇੱਥੇ ਕਹਿੰਦੀਆਂ ਕੀ ਨੇ, ਅਦਨਾ ਤਾਲਿਬ ਇਲਮ ਦਾ ਜ਼ੌਕ ਬਣਿਆ, ਇਵੇਂ ਜੁਮਲੇ ਜੁੜਦੇ ਚਲੇ ਗਏ। ਮੈਂ ਕੀ ਜੀ ਸ਼ੇਰ ਲਿਖਿਆ ਏ, ਇਹ ਬਾਬਾ ਜੀ ਅਲੀ ਮੁਹੰਮਦ ਸਮਸਾਮ ਦਾ ਨਹੀਂ, ਹੋਰ ਵੀ ਕਿਸੇ ਸ਼ਾਇਰ ਦਾ ਨਹੀਂ, ਮੈਂ ਹੀ ਜੋੜ ਜੋੜੇ, ਹਾਲਾਂਕਿ ਮੈਂ ਸ਼ਾਇਰ ਨਹੀਂ। ਅੱਲਾਹੁ ਅਕਬਰ। ਆਸੀਆ ਕਹਿੰਦੀ ਰੱਬਾ ਸੁਣ ਦੁਆ ਤੂੰ, ਫਿਰਉਨ ਲਈਨ ਕੋਲੋਂ ਜਾਨ ਛੁੜਾ ਤੂੰ, ਆਪਣੇ ਕੋਲ ਮੇਰੀ ਜਗ੍ਹਾ ਬਣਾ ਤੂੰ। ਅੱਲਾ ਜੰਨਤ ਤੇਰੇ ਕੋਲ, ਰੱਬੀ ਬੁਲੇਲੀ ਦਾ ਕਬੀ ਤਲ ਫਿਲ ਜੰਨਾ
अपने कोल मेरी जगह बना दूं, दुनिया दी लोड़ मैनू नहीं। अल्लाह अकबर, बीबी आसिया ने जान दे छड़िए, मगर उन लोगों के बाद अंदर ज नाम लिखा लिया है जिन्हों के बारे अंदर अरशां वाले ने आखिया है, इन अल्लज़ीना क़ालू रब्बुनल्लाह थुम्मा इस्तक़ामू। नाल ही अल्लाह फरमाया, अगली आयत शुरू हुंदी पई है, ओलाइका असहाबुल जन्ना, यही लोग हैं जन्नत वाले।